ਵੱਡੀ ਖਬਰ ਸਾਹਮਣੇ ਆ ਰਹੀ ਹੈ, ਨਰਾਤਿਆਂ ਮੌਕੇ ਵੱਡਾ ਹਾਦਸਾ ਹੋ ਗਿਆ ਏ। ਜ਼ਹਿਰੀਲਾ ਆਟਾ ਖਾ ਗਏ ਨੇ ਸ਼ਰਧਾਲੂ। ਤਾਂ ਦੱਸ ਦਈਏ ਕਿ ਵਰਤ ਵਾਲਾ ਆਟਾ ਖਾ ਕੇ ਬਿਮਾਰ ਹੋ ਗਏ ਨੇ 23 ਜਣੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਏ। ਇਹਨਾਂ ਦੇ ਵਿੱਚ ਬੱਚੇ, ਬਜ਼ੁਰਗ, ਮਹਿਲਾਵਾਂ ਵੀ ਸ਼ਾਮਿਲ ਨੇ, ਤਾਂ 23 ਲੋਕ ਬਿਮਾਰ ਹੋਏ ਨੇ। ਵੱਡੀ ਖਬਰ ਹੈ, ਜਲਾਲਾਬਾਦ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਜ਼ਹਿਰੀਲੇ ਆਟੇ ਦਾ ਕਹਿਰ ਦੇਖਣ ਨੂੰ ਮਿਲਿਆ ਏ। ਨਰਾਤਿਆਂ ਮੌਕੇ ਜਿਨ੍ਹਾਂ ਲੋਕਾਂ ਨੇ ਵਰਤ ਰੱਖਿਆ ਸੀ ਘਰ ਦੇ ਵਿੱਚ, ਬਾਹਰੋਂ ਕੱਟੂ ਦਾ ਆਟਾ ਖਰੀਦ ਕੇ ਲਿਆਉਂਦੇ ਨੇ ਅਤੇ ਉਹ ਖਾ ਕੇ ਸਾਰੇ ਜਣੇ ਬਿਮਾਰ ਹੋ ਗਏ, ਤਾਂ 23 ਲੋਕ ਬਿਮਾਰ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਤਾਂ ਵਿਧਾਇਕ ਗੋਲਡੀ ਕੰਬੋਜ ਵੀ ਪਹੁੰਚੇ ਨੇ, ਜਲਾਲਾਬਾਦ ਦੇ ਵਿਧਾਇਕ ਨੇ ਗੋਲਡੀ ਕੰਬੋਜ ਹਸਪਤਾਲ 'ਚ ਭਰਤੀ ਲੋਕਾਂ ਦਾ ਹਾਲਚਾਲ ਲੈਣ ਪਹੁੰਚੇ ਨੇ ਵਿਧਾਇਕ ਗੋਲਡੀ ਕੰਬੋਜ। ਨਾਲ ਦੀ ਨਾਲ ਉਹਨਾਂ ਨੇ ਜਾਂਚ ਦੇ ਆਦੇਸ਼ ਵੀ ਦੇ ਦਿੱਤੇ ਨੇ। ਪਰ ਵੱਡੀ ਖਬਰ ਹੈ, ਸਿਹਤ ਵਿਭਾਗ ਨੇ ਟੈਸਟਿੰਗ ਦੇ ਲਈ ਆਟੇ ਦਾ ਸੈਂਪਲ ਵੀ ਲੈ ਲਿਆ ਏ। ਖਰੀਦਿਆ ਸੀ ਲੋਕਾਂ ਨੇ, ਬਾਜ਼ਾਰ ਦੇ ਵਿੱਚੋਂ ਖਰੀਦਿਆ ਸੀ ਇਹ ਆਟਾ, ਵਰਤ ਵਾਲਾ ਆਟਾ ਕਹਿੰਦੇ ਨੇ ਇਸ ਨੂੰ। ਇਹ ਖਾ ਕੇ ਲੋਕ ਬਿਮਾਰ ਹੋ ਗਏ ਨੇ, ਤਾਂ ਵੱਧ ਤੋਂ ਵੱਧ ਇਸ ਖਬਰ ਨੂੰ ਸ਼ੇਅਰ ਕਰੋ ਤਾਂ ਕਿ ਹੋਰ ਲੋਕ ਇਸ ਜ਼ਹਿਰੀਲੇ ਆਟੇ ਦਾ ਸ਼ਿਕਾਰ ਨਾ ਹੋ ਸਕਣ। ਤਾਂ ਜਲਾਲਾਬਾਦ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਨਰਾਤਿਆਂ ਮੌਕੇ ਵੱਡਾ ਹਾਦਸਾ ਹੋ ਗਿਆ ਏ। ਆਟਾ ਖਾ ਕੇ 23 ਲੋਕ ਬਿਮਾਰ ਪੈ ਗਏ ਨੇ। ਤਾਂ ਦੱਸ ਦਈਏ ਕਿ ਪੀੜਤ ਜਿਹੜੇ ਨੇ, ਹਾਲਤ ਉਹਨਾਂ ਦੀ ਨਾਜ਼ੁਕ ਦੱਸੀ ਜਾ ਰਹੀ ਹੈ, ਵਿੱਚ ਕਈ ਬੱਚੇ ਵੀ ਸ਼ਾਮਿਲ ਨੇ ਜਿਹੜੇ ਕਿ ਹਸਪਤਾਲ ਦੇ ਵਿੱਚ ਦਾਖਲ ਕਰਵਾਏ ਗਏ ਨੇ। ਤਾਂ ਕਾਫੀ ਤਬੀਅਤ ਖਰਾਬ ਹੈ ਬੱਚਿਆਂ ਦੀ, ਹੱਥ 'ਤੇ ਗਲੂਕੋਜ਼ ਲੱਗ ਚੁੱਕਾ ਹੈ, ਕਈਆਂ ਦੀ ਸਿਹਤ ਜ਼ਿਆਦਾ ਵਿਗੜ ਚੁੱਕੀ ਹੈ। ਜਿਹੜੇ ਵਿਧਾਇਕ ਗੋਲਡੀ ਕੰਬੋਜ ਨੇ, ਉਹਨਾਂ ਨੇ ਇਹ ਸਾਰਾ ਜਾਇਜ਼ਾ ਲੈਂਦੇ ਹੋਏ ਹਾਲਾਤਾਂ ਦਾ ਜਾਂਚ ਦੇ ਹੁਕਮ ਦੇ ਦਿੱਤੇ ਨੇ। ਪੁਲਿਸ ਵੀ ਮੌਕੇ 'ਤੇ ਪਹੁੰਚ ਗਈ ਹੈ। ਸਟੇਟਸਮੈਂਟ ਨੇ ਜਿਹੜੀਆਂ, ਕਿੱਥੋਂ ਆਟਾ ਖਰੀਦਿਆ ਗਿਆ, ਕਿਸ ਨੇ ਇਹ ਆਟਾ ਵੇਚਿਆ ਅਤੇ ਦੁਕਾਨਦਾਰ ਕੋਲੋਂ ਕਿੱਥੋਂ ਇਹ ਆਟਾ ਆਇਆ, ਇਹ ਸਾਰੀ ਜਾਂਚ ਹੋਵੇਗੀ। ਪਰ ਵੱਡੀ ਖਬਰ ਹੈ, ਨਰਾਤਿਆਂ ਮੌਕੇ ਇਹ ਵੱਡਾ ਹਾਦਸਾ ਕਹਿ ਸਕਦੇ ਹੋ ਇਸ ਨੂੰ ਤੁਸੀਂ। 23 ਜਣਿਆਂ ਦੀ ਸਿਹਤ ਖਰਾਬ ਹੋ ਗਈ ਹੈ ਵਰਤ ਵਾਲਾ ਆਟਾ ਖਾ ਕੇ। ਤਾਂ ਤੁਸੀਂ ਵੀ ਜੇਕਰ ਵਰਤ ਵਾਲਾ ਆਟਾ ਖਰੀਦਦੇ ਹੋ ਤਾਂ ਧਿਆਨ ਦੇ ਨਾਲ, ਕਿਉਂਕਿ ਦੇਖ ਸਕਦੇ ਹੋ ਜਲਾਲਾਬਾਦ ਤੋਂ ਹੀ ਇਹ ਖਬਰ ਸਾਹਮਣੇ ਆਈ ਹੈ। ਪੰਜਾਬ ਦੇ ਜਲਾਲਾਬਾਦ ਇਲਾਕੇ ਦੇ ਵਿੱਚ 23 ਜਣੇ ਵਰਤ ਵਾਲਾ ਆਟਾ ਖਾ ਕੇ ਬਿਮਾਰ ਹੋ ਗਏ ਨੇ। ਖਾਣਾ ਖਾਇਆ ਸ਼ਾਮ ਕੋ, ਖਾ ਕੇ ਤੁਰੰਤ ਹੀ 10-15-20 ਮਿੰਟ ਬਾਅਦ ਕਹਿਣੇ ਲੱਗੇ ਸਾਰੇ ਚੱਕਰ ਆ ਰਹੇ, ਕਹਿਣ ਲੱਗੇ ਕਿਸੇ ਚੀਜ਼ ਮੈਂ ਕੁਛ ਮਿਲਾਇਆ ਤਾਂ ਨਹੀਂ। ਹਮ ਲੋਕੋਂ ਨੇ ਕਹਾ ਖਾਣਾ ਸਭ ਬੜੀਆ ਤਰ੍ਹਾਂ ਸੇ ਬਣਾ, ਕੋਈ ਚੀਜ਼ ਕੀ ਮਿਲਾਵਟ ਨਹੀਂ ਥੀ। ਫਿਰ ਆਟੇ ਕੀ ਬਾਜ਼ਾਰ ਸੇ ਲੈ ਗਿਆ ਵਰਤ ਵਾਲਾ, ਇਨ ਲੋਕੋਂ ਨੇ ਕਹਾ ਲਗਤਾ ਹੈ ਉਸੀ ਚੀਜ਼ ਮੈਂ ਕੁਛ ਮਿਲਾਵਟ ਥੀ। ਬਸ ਉਹ ਰੋਟੀ ਖਾਤੇ ਹੀ ਸਾਰੇ ਗਏ, 5 ਲੋਕ ਬਸ ਉਲਟੀਆਂ, ਇੱਕਦਮ ਪਾਂਚੋਂ ਲੋਕ ਇੱਕ ਸਾਥ ਹੀ ਉਲਟੀਆਂ ਹੋਣੀ ਲੱਗੀ। ਖਾਣਾ ਖਾਤੇ ਹੀ ਗਏ ਬੱਤੀ ਵਾਲੇ ਚੌਕ ਹਰਕ੍ਰਿਸ਼ਨ ਸਿਨੇਮਾ ਦੇ ਵਿੱਚ ਆਟਾ ਖਾਇਆ ਤਾਂ ਪੂੜੀਆਂ, ਸੋ ਉਸਕੀ ਵਜ੍ਹਾ ਸੇ ਚੱਕਰ ਆ ਰਹੇ ਰਾਤੀ ਸੇ, ਉਲਟੀਆਂ ਹੋ ਰਹੀ ਬਾਜ਼ਾਰ ਸੇ ਲੈ ਕੇ ਆਏ ਦੁਕਾਨ ਤੋਂ, ਉਹਨੂੰ ਪਤਾ ਭਾਵੀ ਤੋਂ ਉਸਕੇ ਬਾਅਦ ਉਲਟੀਆਂ ਆ ਰਹੀਆਂ, ਚੱਕਰ ਆ ਰਹੇ, ਫਿਰ ਖੜਾ ਨਹੀਂ ਹੋਇਆ ਯਾਰ। ਇਹ ਬਾਜ਼ਾਰ ਇਹਨਾਂ ਨੇ ਵਰਤ ਰੱਖਾ ਤਾ, ਵਰਤ ਰੱਖਾ ਤੋ ਸ਼ਾਮ ਕੇ ਟਾਈਮ ਇਹਨਾਂ ਤੋੜਾ ਤੋ ਆਟਾ ਲੈ ਕੇ ਆਏ ਤੇ ਬਾਜ਼ਾਰ ਸੇ, ਜਬ ਆਟਾ ਲੈ ਕੇ ਆਏ ਤੋ ਉਹਨਾਂ ਨੇ ਪੂੜੀਆਂ ਬਣਾਈ, ਜਬ ਖਾਇਆ ਖਾ ਕੇ ਅੰਦਰ ਲੇਟ ਗਏ, ਅਸੀਂ ਤਾਂ ਲੇਟੇ ਇਕਦਮ ਗੁੜੀਆ ਰੋਣ ਲੱਗੀ, ਚਿੱਲਾ ਲੱਗੀ, ਬਾਬਾ ਬਾਬਾ ਮੈਨੂੰ ਚੱਕਰ ਆ ਰਹੇ। ਮੈਂ ਸੋਚਿਆ ਕੋਈ ਹਵਾ ਵਿਆਹ ਤੋਂ ਨਹੀਂ ਹੈਗੀ, ਖੁੱਲ੍ਹਾ ਚੱਲਿਆ, ਜਦ ਦੇਖਾ ਤਾਂ ਉਸੇ ਉਠਾ ਦਿੱਤਾ, ਉਲਟੀ ਇੱਕ ਆਈ, ਫਿਰ ਇਹ ਖੜੀ ਨਹੀਂ ਹੋਈ, ਤਾਂ ਫਿਰ ਲੈ ਜਾ ਬਾਹਰ ਪਾ ਲਈਏ। ਜਦੋਂ ਬਾਹਰ ਪਾਇਆ ਫਿਰ ਆਪਣੇ ਸਰਦਾਰ ਜੀ ਕੋ ਫੋਨ ਕੀਆ, ਮੈਂ ਵੀਰ ਜੀ ਐਸੇ ਘਰ ਪੇ ਆ ਜਾਓ, ਮਾਰੇ ਪਰੇਸ਼ਾਨ ਗੁੜੀਆ ਜ਼ਿਆਦਾ ਹੈ, ਤਾਂ ਮੇਰੇ ਕਿ ਠੀਕ ਹੈ। ਫਿਰ ਇੱਕਦਮ ਤੁਰੰਤ ਆਏ, ਉਹਨਾਂ ਨੇ ਇੰਜੈਕਸ਼ਨ ਲਗਾਏ, ਦੇਖੇ
इनकी तो गंभीर ज्यादा हालत है कि ऐसे हॉस्पिटल में ज्यादा पड़े हुए हैं। फिर फोन आगे दिया आता पाया थोड़ा सा, तो जो खाते खेन फिर वो हॉस्पिटल लेके उस गुड़िया को बाद में हम उसे अभी होश भी नहीं आ रहा। पांचों की जी वर्तल आटा सी जी ਉਸ ਦੇ ਨਾਲ 23 ਜਿਹੜੇ ਹੈਗੇ ਆ ਬੰਦੇ ਪ੍ਰਭਾਵਿਤ ਹੋਏ ਆ ਜੋ ਸਾਡੇ ਕੋਲ ਮੁੱਢਲੀ ਰਿਪੋਰਟ ਹੈ, ਜਿਨ੍ਹਾਂ ਨੂੰ ਮਾਈਲਡ ਸਿਮਟਮਸ ਹੈ, ਕੋਈ ਗੈਸਟ੍ਰਾਈਟਿਸ ਹੈ ਭੋਜਨ ਦੀ ਜਾਂ ਕਿਸੇ ਉਲਟੀ ਆ ਰਹੀ ਹੈ ਜਾਂ ਕੋਈ ਘਬਰਾਹਟ ਜਿਹੀ ਹੋਈ ਸੀਗੀ ਜੀ। 20 ਬੰਦਿਆਂ ਨੂੰ ਤਾਂ OPD ਬੇਸਡ ਟ੍ਰੀਟਮੈਂਟ ਦੇ ਕੇ ਭੇਜ ਦਿੱਤਾ ਗਿਆ ਜੀ। 2 ਹੋਸਪਿਟਲ 'ਚ ਬੇਸਿਕਲੀ ਪੇਸ਼ੈਂਟ ਰਿਪੋਰਟ ਹੋਏ ਕਿਉਂਕਿ ਨੀਅਰ ਬਾਈ ਏਰੀਆ ਦੇ ਹੋਣਗੇ ਜੀ। ਤਾਂ 3 ਬੰਦੇ ਉੱਥੇ ਮੁੱਢਲਾ ਇਲਾਜ ਲੈ ਰਹੇ ਆ, ਉਹਨਾਂ 'ਚੋਂ ਕੋਈ ਬੰਦਾ ਵੀ ਕਿਸੇ ਕਿਸਮ 'ਚ ਕੋਈ ਸੀਰੀਅਸ ਪ੍ਰੋਬਲਮ ਨਹੀਂ ਹੈ, ਸਾਰੇ ਮਾਈਲਡ ਹੈ। ਔਰ ਜਿੱਥੋਂ ਤੱਕ ਆਟੇ ਦੀ ਗੱਲ ਹੈ ਤਾਂ ਸਾਡੀ ਫੂਡ ਸੈਂਪਲਿੰਗ ਟੀਮ ਨੂੰ ਅਸੀਂ ਹਦਾਇਤਾਂ ਜਾਰੀ ਕਰਦੀਆਂ, ਉਹਨਾਂ ਦੀ ਅਸੀਂ ਪ੍ਰੋਪਰ ਸੈਂਪਲਿੰਗ ਕਰ ਰਹੇ ਹਾਂ ਔਰ ਉਹਨਾਂ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਊਗੀ। ਟੋਟਲ 23 ਬੰਦੇ ਰਿਪੋਰਟਸ ਕੀਤੀ ਹੈ ਜੀ, ਸਾਰੀ ਜ਼ਿਲ੍ਹੇ 'ਚੋਂ ਅਸੀਂ ਰਿਪੋਰਟ ਕਲੈਕਟ ਕੀਤੀ। ਅਸੀਂ ਉਹਨਾਂ ਦੀ ਫੂਡ ਸੈਂਪਲਿੰਗ ਕਰਾਂਗੇ ਜੀ ਬੰਦਿਆਂ ਦੀ, ਜੋ ਹੈਗੀ ਹੈ ਅਸੀਂ ਆਪਦੇ ਫੂਡ ਇੰਸਪੈਕਟਰਸ ਨੂੰ ਹਦਾਇਤਾਂ ਜਾਰੀ ਕਰ ਦਿੱਤੀਆਂ। ਜਲਾਲਾਬਾਦ ਤਾਂ ਅੱਜ ਹੀ ਸੈਂਪਲਿੰਗ ਹੋ ਰਹੀ ਹੈ ਔਰ ਸਾਰੇ ਜਿਹੜਾ ਹੈਗਾ ਇਹ, ਕਿਉਂਕਿ ਜਿਹੜਾ ਦਰੋਗ ਦਾ ਆਟਾ ਨਾ ਜੀ ਤੁਹਾਨੂੰ ਵੀ ਪਤਾ ਇਹ ਗਰਮ ਹੁੰਦਾ ਹੈ, ਤਾਂ ਉਸ 'ਤੇ ਹੋ ਸਕਦਾ ਕੋਈ ਆਟੇ ਦੀ ਐਕਸਪਾਇਰੀ ਪੀਰੀਅਡ ਹੋਵੇ ਕੁਛ ਹੋਵੇ, ਉਸ ਦਾ ਤਾਂ ਅਸੀਂ ਮੁੱਢਲੀ ਜਾਂਚ 'ਤੇ ਹਜੇ ਅਸੀਂ ਕੁਛ ਨਹੀਂ ਦੱਸ ਸਕਦੇ। ਜਦੋਂ ਉਹਦੀ ਸੈਂਪਲਿੰਗ ਦੀ ਰਿਪੋਰਟ ਆ ਗਈ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਿਲਕੁਲ ਜੀ, ਦੁਕਾਨਦਾਰਾਂ ਕੋਲ ਹੀ ਪਹੁੰਚ ਕਰਾਂਗੇ ਜੀ, ਉੱਥੋਂ ਹੀ ਸੈਂਪਲਿੰਗ ਹੋਏਗੀ ਜੀ। ਨਹੀਂ ਜਿਹੜੇ ਬਿਮਾਰ ਹੋਏ ਨੇ ਉਹਨਾਂ ਦਾ ਇਲਾਜ, ਉਹਨਾਂ ਦਾ ਪਤਾ ਕਰ ਲਿਆ ਜੀ, ਉਸ 'ਚੋਂ 20 ਬੰਦੇ ਬਿਲਕੁਲ ਮੁੱਢਲਾ ਇਲਾਜ ਲੈ ਕੇ ਜਾ ਚੁੱਕੇ, ਠੀਕ ਹੈ। 3 ਬੰਦਿਆਂ ਦਾ ਇਲਾਜ ਚੱਲ ਰਿਹਾ। ਸਾਡੇ ਜਲਾਲਾਬਾਦ SMO ਨੂੰ ਅਸੀਂ ਹਦਾਇਤਾਂ ਜਾਰੀ ਕਰ ਦਿੱਤੀਆਂ ਵੀ ਕਿਸੇ ਕਿਸਮ ਦੀ ਵੀ ਕਿਸੇ ਦੀ ਹੈਲਪ ਦੀ ਲੋੜ ਹੋਵੇ ਤਾਂ ਉਹਨਾਂ ਦਾ ਜਿਹੜਾ ਇਲਾਜ ਹੈ ਹਸਪਤਾਲ 'ਚ ਮੁਫਤ ਕੀਤਾ ਜਾਏਗਾ। ਸਾਡੀਆਂ 2 ਹੀ ਫੂਡ ਟੀਮਾਂ ਜੀ ਜਿਹੜੀਆਂ ਜਾ ਰਹੀਆਂ ਔਰ ਜਿਹੜੇ ਪੀੜਤ ਦੇ, ਦੇਖੋ ਪੀਰੀਅਡ ਦਾ ਕੋਈ ਸਰਵੇ ਤਾਂ ਇਸ ਤਰ੍ਹਾਂ ਨਹੀਂ, ਕੋਈ ਪ੍ਰੋਬਲਮ ਹੈਗੀ ਕੋਈ ਮੇਜਰ, ਕੋਈ ਕਲਸਟਰ ਹੀ ਹੈ ਉੱਥੋਂ ਸਾਡੇ ਜਿਹੜੀ ਹੈਗੇ SMO ਜਲਾਲਾਬਾਦ ਦੇਖ ਰਹੇ ਹੋ। ਤੋਂ ਪਹਿਲਾਂ ਤਾਂ ਬਹੁਤ ਮਾੜੀ ਘਟਨਾ ਹੋਈ ਹੈ, ਕੱਲ੍ਹ ਜਦੋਂ ਵਰਤਵਲ ਆਟਾ ਜਿਹਨੇ ਯੂਜ ਕਰਿਆ, ਕਈਆਂ ਨੂੰ ਵੋਮਟਿੰਗ, ਕਈਆਂ ਨੂੰ ਹੋਸਪਿਟਲਾਈਜ਼ ਕਰਨਾ ਪਿਆ, ਰਾਤ ਬੜੀ ਲੇਟ ਦੀ ਗੱਲ ਹੈ, ਬਟ ਹੁਣ ਪ੍ਰਸ਼ਾਸਨ ਨੇ ਸਾਰੀ ਆਪਦਾ ਚੈਕਿੰਗ ਸ਼ੁਰੂ ਕਰਤੀ ਹੈ, ਕਿਹੜਾ ਕਿਹੜਾ ਕਿਸੇ ਨੇ ਗਲਤ ਕੰਮ ਕਰਿਆ ਉਹਦੇ 'ਤੇ ਪ੍ਰੋਪਰ ਕਾਰਵਾਈ ਹੋ। ਔਰ ਮੇਰੀ ਸਾਰੇ ਜਲਾਲਾਬਾਦ ਵਾਸੀਆਂ ਨੂੰ ਬੇਨਤੀ ਹੈ ਵੀ ਜਿਹੜਾ ਵਰਤ ਵਾਲਾ ਆਟਾ ਤੁਸੀਂ ਅੱਜ ਦਾ ਦਿਨ ਯੂਜ਼ ਕਰ ਲਓ, ਜਦ ਤੱਕ ਇਹ ਚੇਂਜ ਨਹੀਂ ਕਰੇ। ਮੈਂ ਸਾਰੇ ਹੋਲਸੇਲਰ ਨੂੰ ਆਲਰੇਡੀ ਕਹਿਤਾ, ਸਾਡੇ ਵਪਾਰ ਮੰਡਲ ਦੇ ਪ੍ਰਧਾਨ ਨੇ ਉਹਨਾਂ ਨੇ ਮਲਿਆਦੀ ਵੀ ਕਰਾਤੀ ਵੀ ਆਟਾ ਇੱਕ ਵਾਰੀ ਸਾਰਾ ਚੇਂਜ ਕਰ ਦਿਓ ਤਾਂ ਕਿ ਕਿਸੇ ਹੋਰ ਨਵੇਂ ਪੇਸ਼ੈਂਟ ਨੂੰ ਕੋਈ ਦਿੱਕਤ ਨਾ। ਔਰ ਜਿੰਨੇ ਗਲਤ ਕੰਮ ਕਰਿਆ ਜਿਹਦੇ ਥਰੂ ਚੇਂਜ ਚੱਲੀ ਹੈ ਉਹਦੇ 'ਤੇ ਪ੍ਰੋਪਰ ਕਾਰਵਾਈ ਸੀ। ਬਿਲਕੁਲ ਮੇਰੀ ਉਹਨਾਂ ਨਾਲ ਗੱਲ ਹੋ ਗਈ ਹੈ, ਉਹਦੀ ਪ੍ਰੋਪਰ ਕਾਰਵਾਈ, ਉਹ ਟੀਮ ਬਣਾ ਕੇ ਡੀ ਸੀ ਦਫ਼ਤਰ ਚੱਲ ਪਏ ਔਰ ਆ ਕੇ ਪ੍ਰੋਪਰ ਸਾਰੇ ਤੋਂ ਚੈਕਿੰਗ ਕਰਕੇ ਔਰ ਜਿਹਦਾ ਜਿਹਦਾ ਜ਼ਿੰਮੇਵਾਰੀ ਬਣਦੀ ਹੈ ਉਹ 100% ਮਿਲਾਵਟਖੋਰੀ ਹੈ, ਉਹ ਰਿਹਾ ਕੀ ਹੈ। ਗਾਂਦਰਬਲ ਅਸੀਂ ਕਦੋਂ ਦੇ ਸਾਰੀ ਜ਼ਿੰਦਗੀ ਵੀ ਸਾਨੂੰ ਨਵਰਾਤਰੇ ਦਾ ਵਰਤ ਰੱਖਦੇ ਹਨ ਔਰ ਅੱਜ ਤੱਕ ਇਹੋ ਜਿਹੀ ਘਟਨਾ ਕਦੇ ਹੋਈ ਨਹੀਂ, ਅੱਜ ਪਹਿਲੀ ਵਾਰ ਹੋਇਆ। ਜੇ ਖਾਣੇ ਦੇ ਵਿੱਚ ਸਾਡੇ ਮਿਲਾਵਟ ਹੋਊਗੀ ਫਿਰ ਬੰਦਾ ਤੰਦਰੁਸਤ ਨਹੀਂ ਰਹਿ ਸਕਦਾ, ਸੋ ਮਿਲਾਵਟ ਵਾਲੀ ਜ਼ਿੰਮੇਵਾਰੀ ਜਿਹਦੀ ਬਣੇਗੀ ਉਹਦੇ 'ਤੇ ਪ੍ਰੋਪਰ 100% ਫਿਰ ਉਹ ਦੁਕਾਨਦਾਰ ਹੀ ਦੱਸੂਗਾ ਵੀ ਕਿਹੜੇ ਭਾਅ 'ਤੇ ਕਿਵੇਂ ਕਿੱਥੋਂ ਲਿਆ ਕੇ ਕਿਹੜੀ ਮਿਲਾਵਟ ਕਰਕੇ ਉਹ ਵੇਚ ਰਿਹਾ, ਜਿਹਦੀ ਜ਼ਿੰਮੇਵਾਰੀ ਉਹ ਲਊਗਾ। ਕੱਲ੍ਹ ਦੁਪਹਿਰ ਤੋਂ ਬਾਅਦ ਕੁਛ ਪੇਸ਼ੈਂਟਸ ਆਉਣਾ ਸ਼ੁਰੂ ਹੋਏ ਜਿਨ੍ਹਾਂ ਨੂੰ ਚੱਕਰ, ਸਿਰ ਦਰਦ, ਘਬਰਾਹਟ ਅਤੇ ਉਲਟੀ ਦੇ ਨਾਲ ਜਿਹੜਾ ਪੇਸ਼ੈਂਟ ਸਿੰਪਟਮਸ ਲੈ ਕੇ ਆ ਰਹੇ ਸੀਗੇ। ਜਦੋਂ ਸਾਰਾ ਵਰਕਅਪ ਕੀਤਾ ਗਿਆ, ਦੇਖਿਆ ਗਿਆ ਉਹਨਾਂ ਦੀ ਹਿਸਟਰੀ ਲਈ ਗਈ, ਇਹ ਦੇਖਿਆ ਗਿਆ ਕਿ ਉਹਨਾਂ ਨੇ ਨਵਰਾਤਰਿਆਂ ਦੇ ਵਿੱਚ ਵਰਤ ਵਾਲਾ ਖਾਣਾ ਖਾਧਾ, ਚਾਹੇ ਕਿਸੇ ਨੇ ਕੋਈ ਆਟੇ ਦੀ ਰੋਟੀ ਖਾਧੀ ਜਾਂ ਚਾਵਲ ਖਾਧੇ, ਉਹਦੇ ਤੋਂ ਬਾਅਦ ਉਹਨਾਂ ਨੂੰ ਇਹ ਦਿੱਕਤ ਆਈ ਹੈ। ਇਹ ਜਿਹੜਾ ਆਪ ਮੈਡੀਕਲ ਲੈਂਗੁਏਜ ਆਪਾਂ ਕਹਾਂਗੇ ਮਾਈਲਡ ਡਿਗਰੀ ਆਫ ਜਿਹੜਾ ਫੂਡ ਪੋਇਜ਼ਨਿੰਗ, ਕਿਉਂਕਿ ਇਹਦੇ ਵਿੱਚ ਕਿਸੇ ਵੀ ਪੇਸ਼ੈਂਟ ਦੇ BP, ਪਲਸ, ਆਕਸੀਜਨ 'ਤੇ ਕੋਈ ਅਸਰ ਨਹੀਂ ਜ਼ਿਆਦਾ ਪਿਆ, ਪੇਸ਼ੈਂਟ ਹੀਮੋਡਾਇਨਮਿਕਲੀ ਸਟੇਬਲ ਰਹੇ, ਥੋੜ੍ਹੇ ਜਿਹੇ ਸ਼ੁਰੂਆਤੀ ਇਲਾਜ ਦੇ ਨਾਲ ਪੇਸ਼ੈਂਟ ਨੂੰ ਜਿਹੜਾ ਆਰਾਮ ਮਿਲ ਗਿਆ ਸਿੰਪਟਮ ਦੇ ਵਿੱਚ।
ਸੋ ਜਿਵੇਂ ਜਿਵੇਂ ਕਿਸੇ ਪੇਸ਼ੈਂਟਸ ਨੂੰ ਸਿਮਟਮਸ ਦੇ ਵਿੱਚ ਆਰਾਮ ਮਿਲ ਰਿਹਾ ਉਵੇਂ ਉਵੇਂ ਆਪਾਂ ਉਹਨਾਂ ਨੂੰ ਡਿਸਚਾਰਜ ਕਰੀ ਜਾ ਰਹੇ ਹਾਂ। ਫਿਲਹਾਲ ਜਿੰਨੇ ਵੀ ਪੇਸ਼ੈਂਟ ਆਪਣੇ ਕੋਲ ਆਏ ਹੈ ਉਹਦੇ ਵਿੱਚੋਂ ਕੋਈ ਵੀ ਗੰਭੀਰ ਸਥਿਤੀ ਦੇ ਵਿੱਚ ਨਹੀਂ ਹੈਗਾ, ਸਾਰੇ ਸ਼ੁਰੂਆਤੀ ਅਤੇ ਜਿਹੜਾ ਮਿਨੀਮਮ ਇਲਾਜ ਸਿਮਟੋਮੈਟਿਕ ਟ੍ਰੀਟਮੈਂਟ ਦੇ ਨਾਲ ਠੀਕ ਹੋਏ ਹੈ। ਨੰਬਰ ਆਫ ਪੇਸ਼ੈਂਟ ਕੱਲ੍ਹ ਦੁਪਹਿਰ ਤੋਂ ਅਪਰੋਕਸੀਮੇਟਲੀ 15 ਦੇ ਕਰੀਬ ਆਪਣੇ ਕੋਲ ਆਏ ਸੁਣਨ 'ਚ ਜੋ ਆ ਰਿਹਾ। ਦੇਖੋ ਹਰ ਸ਼ਹਿਰ ਦੇ ਦੇਖੋ ਹਰ ਡਾਕਟਰ ਦੇ ਕੋਲ ਪੇਸ਼ੈਂਟਸ ਪਹੁੰਚੇ ਹੈ, ਸੋ ਆਪਾਂ ਅਗਰ ਰਫ ਇੱਕ ਐਸਟੀਮੇਟ ਜਿਹਾ ਲਾਈਏ ਜੋ ਮਾਰਕੀਟ 'ਚੋਂ ਸੁਣਨ ਤੋਂ ਆ ਰਿਹਾ ਤਾਂ ਆਪਾਂ ਕਹਿ ਸਕਦੇ ਹਾਂ 100-125 ਮਰੀਜ਼ ਹੋ ਸਕਦਾ ਜੀ ਅੰਡਰ ਟ੍ਰੀਟਮੈਂਟ। ਸਰ ਇਸ ਟਾਈਮ ਆਪਣੇ ਕੋਲ 15 ਪੇਸ਼ੈਂਟਸ ਹੈਗੇ ਆ ਜੀ, ਕੌਨਸ਼ੀਅਸ ਨੇ ਸਾਰੇ, ਕਿਸੇ ਨੂੰ ਕੋਈ ਕਿਸੇ ਤਰ੍ਹਾਂ ਦਾ ਹੀਮੋਡਾਇਨਮਿਕਲੀ ਇਨਸਟੇਬਿਲਟੀ ਨਹੀਂ, ਮਤਲਬ ਸਾਰਿਆਂ ਦਾ BP ਪਲਸ ਆਕਸੀਜਨ ਨੋਰਮਲ ਹੈ, ਸਾਰੇ ਹੋਸ਼ 'ਚ ਹੈ, ਖਾ ਪੀ ਰਹੇ ਹੈ, ਸਾਰਿਆਂ ਨੂੰ ਖਾਣਾ ਪਚ ਰਿਹਾ। ਹੋਰ 2 ਘੰਟੇ ਦੇ ਵਿੱਚ ਸਾਡਾ ਪਲਾਨ ਹੈ ਸਾਰਿਆਂ ਨੂੰ ਹੌਲੀ ਹੌਲੀ ਕਰਕੇ ਡਿਸਚਾਰਜ ਕਰਨ ਦਾ। ਮੈਨੂੰ ਅੱਜ ਜਿਵੇਂ ਹੀ ਸਵਾ ਪਤਾ ਲੱਗਿਆ ਸਵੇਰੇ ਵੀ ਰਾਤੀ ਆਟਾ ਪਹਿਲਾਂ ਰਾਤ ਚੱਲਿਆ ਮਾਤਾ ਰਾਣੀ ਦਾ, ਅਤੇ ਲੋਕ ਆਟਾ ਹੀ ਖਾਂਦੇ ਨੇ, ਕੋਈ ਟਿੱਕੀਆਂ ਖਾਂਦਾ, ਕੋਈ ਪਕੌੜੇ ਖਾਂਦਾ। ਜਿਵੇਂ ਕੰਪਲੇਂਟ ਮੈਨੂੰ ਸਵੇਰੇ ਪਤਾ ਲੱਗੀ, ਰਾਤੀ ਤਾਂ ਨਹੀਂ ਮੈਨੂੰ ਨਹੀਂ ਪਤਾ ਲੱਗੀ, ਸਵੇਰੇ ਪ੍ਰਧਾਨ ਜੀ ਦਾ ਫੋਨ ਆਇਆ ਵੀ ਆਹ ਮਸਲਾ ਬਣ ਗਿਆ। ਮੈਂ ਬਹੁਤ ਮਾੜੀ ਗੱਲ ਹੈ ਵੀ ਆਪਾਂ ਇੱਕ ਧਾਰਮਿਕ ਮੁੱਦੇ 'ਤੇ ਆਪਾਂ ਆਟਾ ਵੇਚਣਾ ਅਤੇ ਆਪਾਂ ਉਹ ਵੀ ਡੁਪਲੀਕੇਟ ਆਪਣੇ ਕਿਸੇ ਨੇ ਕਿਸੇ ਬੰਦੇ ਨੇ ਤਾਂ ਡੁਪਲੀਕੇਟ ਵੇਚਿਆ, ਜਿਹਦੇ ਨਾਲ ਮਿਲਾਵਟ ਹੋ ਗਿਆ, ਲੋਕਾਂ ਨੂੰ ਪਰੇਸ਼ਾਨੀ ਆਈ, ਕਿਸੇ ਨੂੰ ਉਲਟੀਆਂ ਲੰਗੀਆਂ, ਕਿਸੇ ਨੂੰ ਟੱਟੀਆਂ ਲੰਗੀਆਂ ਜਾਂ ਬਿਮਾਰ ਹੋਇਆ। ਅਤੇ ਮੈਂ ਤਾਂ ਪਹਿਲਾਂ ਉਹਨੂੰ ਇਹ ਅਪੀਲ ਕੀਤੀ ਜਲਾਲਾਬਾਦ ਦੇ ਵਿੱਚ ਜਿਹੜਾ ਉਲਟੀਆਂ ਟੱਟੀਆਂ ਲੱਗੀਆਂ ਆਟਾ ਤਾਂ ਸਪਲਾਈ ਹੋ ਹੀ ਚੁੱਕਿਆ, ਸਾਰਿਆਂ ਪਹਿਲਾਂ ਇਹ ਆਟਾ ਵਾਪਸ ਕਰਾਇਆ ਜਾਵੇ। ਬਾਕੀ ਮਸਲਾ ਜਿਹੜਾ ਹੈਗਾ ਜਿਹਨੇ ਵੇਚਿਆ ਉਹ ਬਾਅਦ 'ਚ ਆਪਾਂ ਗੱਲ ਕਰਨੇ ਨਾ ਵੀ ਕਿਹੜੇ ਬੰਦੇ ਨੇ ਡੁਪਲੀਕੇਟ ਵੇਚਿਆ, ਉਹਦਾ ਮਸਲਾ ਹੱਲ ਤਾਂ ਬਾਅਦ 'ਚ ਕਰਨੇ ਆ। ਪਹਿਲਾਂ ਜਿਹੜਾ ਹੁਣ ਆਟਾ ਬਾਜ਼ਾਰਾਂ ਦੇ ਵਿੱਚ ਪਿਆ ਉਹੀ ਆਟਾ 'ਚ ਫਿਰ ਸਪਲਾਈ ਹੋਵੇਗਾ, ਲੋਕ ਖਾਵਣਗੇ, ਟੱਟੀਆਂ ਉਲਟੀਆਂ ਫਿਰ ਲੱਗਣਗੀਆਂ। ਮੈਂ ਤਾਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ, ਆਪਾਂ ਭਾਵੇਂ ਜਿਹੜੀ ਮਰਜ਼ੀ ਦੁਕਾਨ ਹੈ ਤੁਸੀਂ ਇੱਕ ਵਾਰੀ ਆਟਾ ਨਾ ਖਰੀਦੋ ਜਲਾਲਾਬਾਦ ਦੇ ਵਿੱਚ, ਕਿਤੇ ਬਿਮਾਰ ਨਾ ਹੋ ਜਾਓ। ਕਿਉਂ ਗਿਆ ਆਪਾਂ ਨੂੰ ਪਤਾ ਲੱਗਿਆ 60-70 ਬੰਦਾ ਬਿਮਾਰ ਹੋ ਗਿਆ, ਉਲਟੀਆਂ ਲੱਗ ਗਈਆਂ, ਕਿਸੇ ਨੂੰ ਟੱਟੀਆਂ ਲੱਗ ਗਈਆਂ, ਕੋਈ ਹੋਸਪਿਟਲ 'ਚ ਇੱਥੇ ਅੰਕੀ ਦੇ ਕੋਲ ਪਿਆ, ਕੋਈ ਸਿਵਲ ਹੋਸਪਿਟਲ ਪਿਆ। ਅਸੀਂ ਆਪਣੇ ਸ਼ਹਿਰ ਵਾਸੀਆਂ ਦੀ ਸੁੱਖ ਸ਼ਾਂਤੀ ਬਖਸ਼ਣੀ ਹੈ। ਹੁਣ ਕਿਸੇ ਨੇ ਜਿੰਨੇ ਵੀ ਡੁਪਲੀਕੇਟ ਵੇਚਿਆ ਉਹਨੂੰ ਆਪਾਂ ਸਜ਼ਾ ਵੀ ਦਵਾਵਾਂਗੇ। ਮੈਂ ਕਹਿੰਦਾ ਬਿਲਕੁਲ ਹੋਈ ਹੈ, ਧਰਮ ਦੇ ਨਾਂ 'ਤੇ ਮਿਲਾਵਟ ਹੋਈ ਹੈ, ਕਿਸੇ ਨੇ ਕੀਤੀ, ਕਿਸੇ ਨੇ ਦੁਕਾਨਦਾਰ ਦੀ ਗਲਤੀ ਹੈਗੀ ਹੈ, ਕੋਈ ਨਾ ਕੋਈ ਹੋਲਸੇਲਰ ਹੈਗਾ, ਮੈਂ ਉਹਦੇ ਨਾਲ ਨਹੀਂ ਖੜਾ, ਮੈਂ ਗਲਤ ਕੰਮ ਦੇ ਨਾਲ ਨਹੀਂ ਖਲੋਂਦਾ। ਪਰ ਮੈਂ ਪੂਰੀ ਇਨਕੁਆਇਰੀ ਕਰਾਵਾਂਗਾ ਜਿਹਨੇ ਡੁਪਲੀਕੇਟ ਜਾਂ ਪੁਰਾਣਾ ਦੜੋਆਂ ਦਾ ਆਟਾ ਵੇਚਿਆ ਮੇਰੇ ਸ਼ਹਿਰ ਵਾਸੀਆਂ ਨੂੰ ਨੁਕਸਾਨ ਪਹੁੰਚਾਇਆ, ਸਿਹਤ ਦੇ ਨਾਲ ਉਹਨੂੰ ਸਖ਼ਤ ਤੋਂ ਸਖ਼ਤ ਸਜ਼ਾ ਮੈਂ ਦਵਾਵਾਂਗਾ। ਅਤੇ ਟੋਟਲ 5 ਹੋਲਸੇਲਰ ਨੇ, 5 ਹੋਲਸੇਲਰ, 50 ਹੋਲਸੇਲਰ ਦੀ ਆਪਾਂ ਕਰਾਂਗੇ ਇਨਕੁਆਇਰੀ, ਕਿੰਨੇ ਕਿਤੇ ਇਹਨਾਂ 5 ਆਦਿ ਦੁਕਾਨਾਂ ਦੇ ਜਿਵੇਂ ਆਪਦੇ ਸੁਭਾਗ ਨਾਲ ਵੇਚ ਕੇ ਜਾਂਦੇ ਨੇ ਦੁਕਾਨਾਂ 'ਤੇ ਦੇ ਜਾਂਦੇ ਨੇ, ਉਹ ਕੋਈ ਅੰਮ੍ਰਿਤਸਰ ਤੋਂ ਨਾ, ਮੈਨੂੰ ਉਹਦੇ ਬਾਰੇ ਨਹੀਂ ਪਤਾ, ਇਹ ਦੱਸ ਸਕਦੇ ਨੇ ਹੋਲਸੇਲਰ ਜਿਹਨਾਂ ਨੇ ਕਿੱਥੋਂ ਲਿਆ, ਮੈਨੂੰ ਇਸ ਬਾਰੇ ਨਹੀਂ ਪਤਾ ਵੀ ਇਹਨਾਂ ਅੰਮ੍ਰਿਤਸਰ ਲਿਆ ਕੇ ਕਿੱਥੋਂ ਲਿਆ, ਇਹ ਤਾਂ ਇਹ ਦੱਸਣਗੇ ਨੇ ਅਸੀਂ ਕਿੱਥੋਂ ਆਟਾ ਲਿਆ, ਕਿੱਥੋਂ ਦੜਾਊ ਲੈਣੇ ਅਤੇ ਕਿੱਥੋਂ ਪੁਆਇਆ। ਹੁਣ ਕਈ ਵਾਰੀ ਹੁੰਦਾ ਕਿਸੇ ਦੜਾਊ ਪਿਛਲੀ ਵਾਰੀ ਵੱਧ ਗਿਆ, ਹੁਣ ਪਿਛਲੀ ਵਾਰ ਵੱਧ ਗਿਆ ਅਤੇ ਅਗਲੀ ਵਾਰੀ ਵੇਚ ਦਿੰਦੇ ਨੇ ਆਪਦੇ ਪ੍ਰੋਫਿਟ ਪਿੱਛੇ, ਇਹ ਨਹੀਂ ਵੇਖਦੇ ਲੋਕਾਂ ਦੀ ਸਿਹਤ ਦਾ ਨੁਕਸਾਨ ਹੁੰਦਾ। ਤੁਸੀਂ ਧਰਮ ਦੇ ਨਾਂ 'ਤੇ ਜਾਂ ਧਰਮ ਭਾਵੇਂ ਨਾ ਹੋਵੇ, ਜਿਹੜੀ ਚੀਜ਼ ਅਸੀਂ ਖਾਣੀ ਪੀਣੀ ਉਹ ਸ਼ੁੱਧ ਅਤੇ ਵਧੀਆ ਵੇਚੋ, ਤੁਸੀਂ ਚਾਰ ਵੀ ਮਹਿੰਗੀ ਵੇਚੋ, ਜਿਹਨੇ ਖਾਣੀ ਹੈ ਮਹਿੰਗੀ ਲੈ ਲੇਗਾ, ਤੁਸੀਂ ਡੁਪਲੀਕੇਟ ਦੇਖਦੇ ਕਿਉਂ ਜੇ। ਮੈਂ ਕਹਿੰਦਾ ਸਖ਼ਤ ਤੋਂ ਸਖ਼ਤ ਵਪਾਰ ਮਿੰਡੋ ਵੱਲੋਂ ਸਖ਼ਤ ਤੋਂ ਸਖ਼ਤ ਐਕਸ਼ਨ ਲਿਆ ਜਾਏਗਾ। ਪਹਿਲਾਂ ਤਾਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਕਹਿੰਦਾ ਕੋਈ ਜਲਾਲਾਬਾਦ ਕਿਸੇ ਦੁਕਾਨ ਤੋਂ ਆਟਾ ਨਾ ਖਰੀਦੇ, ਅਤੇ ਜਿੰਨੇ ਉਹ ਪਕੌੜੇ ਲਾਈ ਖੜੇ ਨੇ ਹੋਲਸੇਲਰਾਂ ਨੂੰ ਵੀ ਕਹਿੰਦਾ ਵੀ ਜਿੰਨਾ ਆਟਾ ਤੁਸੀਂ ਸਪਲਾਈ ਕੀਤਾ ਦੁਕਾਨਾਂ ਦੇ ਵਿੱਚ ਉਹ ਸਾਰਾ ਵਾਪਸ ਮੰਗਾਓ। ਪਹਿਲਾਂ ਤਾਂ ਆਪਾਂ ਰੋਕੀਏ ਜਿਹੜੀ ਦੁਬਾਰਾ ਕਿਸੇ ਨੂੰ ਟੱਟੀਆਂ ਉਲਟੀਆਂ ਨਾ ਲੱਗਣ।